हाँ जी, सब तो पहला सत श्रीकाल जी, अभी थोड़ा स्वागत करते हैं अपने इस चैनल के उत्ते। तो हुण आपां पढ़ांगे अगला चैप्टर, तो इहदा नाम हैगा जी भी असीं उह सारा कुछ करन तों परहेज क्यों करदे आं भी जिहड़ा सानूं पता साडे लई चंगा साडी बेहतरी दे लई आ पर असीं कर नहीं पाउंदे। तो जिहड़ा इह विरोधता वा भी चीज़ां नूं ना करन दी जिहड़ी इच्छा वा उहनूं आपां किवें हरा सकदे आं। जिहड़े यूनानी लोग सी कहिंदे उन्होंने इस नूं अकरसिया दा नाम दित्ता, तो जिहड़े बोधी सीगे जैनी सीगे उन्होंने विरोधता कहा वा। अपने अर्गे बंदे कह देंदे आ मैं ढिल वरतदा भी जां फलाना बंदा चीज़ां नूं करन दे विच ढिल वरतदा वा। तो कई बंदे नूं जिहड़े इंटरनेट दे उत्ते कई गुरु ने उह इहनूं स्टक भी कह देंदे आ भी मैं स्टक हो गया भी मैं अगे वध नहीं पाया, मैनूं पता वा उह चीज़ मेरे लई चंगी आ पर मैं स्टक हो गया। तो इस किताब दे विच इन्हां ने नोइंग ते डूइंग दा गैप कहा इस चीज़ नूं विरोधता नूं। कहिंदे भी सानूं पता तां हैगा साडे लई की चंगा वा पर फिर भी पता होण दे बावजूद भी होर चीज़ां नूं पहल देनी होर चीज़ां करनियां ते यही नोइंग डूइंग गैप आ। पर जे तुसीं अपनी जिंदगी दे जिहड़े अगले 5 साल आ जे उह पिछले 5 सालां दे वर्गे नहीं जीना चाहुंदे, तुसीं चाहुंदे हो भी कुछ चंगा होवे जो तुहाडे मन दे विच थॉट आ ते तुहानूं कोई ना कोई फर्क आ उह जिहड़ा लिआउणा पैणा ते एक्शन जिहड़ा उह लैणा स्टार्ट करना पैणा आ। कहिंदे आपां सारिआं नूं इन्नी कॉमन सेंस हैगी आ भी जे आपां रोज़ किताब पढ़ लईए जे आपां रोज़ चंगा खा लईए सैर करिए ते अपने थॉट्स नूं आपां इंटेंशनली चंगे रखिए जाणी पॉजिटिव रखिए हमेशा कहीए मेरे ना चंगा ही होगा भी ये सारिया चीज़ा आपां इंटेंशन दे तौर पर जे आपां करिए ते अपनी जिंदगी है जिहड़ी उह डेफिनेटली चंगी होगी। पर असली सवाल इत्थे इह नहीं बनता भी सानू पता वा भी जिवें आपां कह दईए हुण पता तां इस गल भी जिहड़े बंदे नूं कॉमन सेंस आ उहनूं पता ही है इह चीज़ा भी जे मैं इस तरह करूँगा तो मेरी जिंदगी है वह चंगी होगी। पर सवाल इत्थे इह नहीं बनता भी मैनूं पता, पर सवाल इत्थे इह है भी पता होण दे बावजूद भी आपां करदे क्यों नहीं हैगे ते किहड़ा असीं इस सवाल नूं समझ लीए तो असी इनू देड़ सकते हैं भी जी आप सारी बुनती बुन ली भी आप इस तरह के नाल सोचते हैं ये चीज़ों इस तरह करते हैं भी जोड़ा यह अपना पैटर्न बन चुकया फिर आपू देड़ सकते हैं। हूँ आप थोड़ा जहा चंकी तरह समझते हैं भी यू आप क्यों इस तरह करते हैं। कहते हूँ जे आप सैल्फ सैबोटेज भी जी स्वै तोड़ फोड़ा भी अपने आप में ही माड़ा कहना मेरी किस्मत माड़ी है मेरे ना ही ए हों भी यदों करते हैं आप सैल्फ सैबोटेज आप जो करते हैं तो यदा सीधा संबंध कहें कंफर्ट के नाल होंगे भी तुम कोई चीज़ त नहीं करना चाहते क्योंकि तुम कंफर्टेबल हाँ आपकी लाइफ के जो तुम कंफर्ट जोन चो बाहर निकलते हैं तो तुम सैल्फ सैबोटेज कर लगते हो। फॉर एग्जाम्पल तुम किसी पेपर की तैयारी कर रहे हो तो हूँ थोनों तुम कंफर्टेबल हो गए क्योंकि बस थोड़ा कहना तो चंगा लगता भी पुराना पेपर कढ़ के भी बंदे आह जॉब लग जाती है पर उसकी तैयारी लिए थोड़ा आपके कंफर्ट जोन के निकलना पैना तो उस जोन के निकलना थोड़ा जहा मुश्किल आ। तो तुम फिर की करोगे आपदे आप जोड़ा माड़ा कहोगे भी मेरे तो पेपर निकलना नहीं है मेरी तो किस्मत ही माड़ी आ मैं तो मेरे ना माड़ा ही हों कहने की फील हों भी तुम उत्थी रहे ना तुम बाहर नहीं निकले जे तुम उस चीज़ को डिनाई करोगे भी नहीं यार मेरी किस्मत तो बहुत चंगी है तो थोनू फिर काम करना पैना ना पढ़ना पैना ज उस लैवल की तैयारी करनी पैनी है तो औखी है। तो उस तरह कहते सीधा संबंध कंफर्ट के नाल आ जाता भी जो भी तुम आपदे आप की सैल्फ सैबोटेज आपदे आप करते हो तो सीधा संबंध कंफर्ट के नाल होना है तो तुम ये चीज़ कढ़ के देख लियो आपको पता नहीं लगती क्योंकि आप ट्राई नहीं करते उन्होंने समझने की भी मेरा ये थॉट क्यों आया। हुण कहते मॉडर्न सोसाइटी डिजाइन ही इस हिसाब के नाल हुई है भी गुड लाइफ का मतलब है कंफर्टेबल रहना भी हमेशा तुम आपके घर आपके काउच के उत्ते बैठे नैटफ्लिक्स लग्या होया मूहरे थोड़े चाह पई है बिस्कुट पे ने भी ये थोड़ा लगता गुड लाइफ है भी बस मैं कंफर्टेबल हाँ मैं कोई स्ट्रैस नहीं है मैं कोई पेन नहीं हैगी क्योंकि ये थोड़ा गुड लाइफ है जी वेची इस तरह गई है तो तुम कुछ भी कर दे तो थोड़े मन के जो सनैरियो हों हों बस मैं वेला बैठ कोई काम धंधा ना हो। दूजी गल भी जो ह्यूमन बीइंग साइकोलॉजिकली इस तरह कहते वायड होया भी जो पहला जो आप गल करिए अज तो हजारों साल पहला भी जो ये सारा कुछ जी सिविलाइजेशन नहीं सी उदो बंद सर्वाइवल होंदा सी भी तुसी बचना जिवें होर बंदे ना थोड़े ते हमला कर देन तुसी जंगलों च रहिंदे हो होर जानवर ना थोड़े ते हमला कर देन ते अजकल जिहड़ा उह सर्वाइवल आ उह डाइवर्ट हो गया कंफर्ट दे नाल भी जिवें जिन्नी बंदा उदों ट्राई सर्वाइवल दी करदा सी अजकल उन्नी सर्वाइव कंफर्टेबल रहने दी करदा भी तुसी कहिंदे हो भी यार ठीक है बाकी कुछ अजकल कोर्ट्स उदां दे आ भी आपां कहिंदे आ पैसा जरूरी नहीं हैगा जां भी हरेक चीज़ उस हिसाब दे नाल थोनू कंफर्टेबल कर दिंदी आ तुसी आपदे आप
ਨੂੰ ਉਹਨੇ ਇੱਕ ਰੀਜ਼ਨ ਦੇ ਦਿੰਦੇ ਹੋ ਬਈ ਬਸ ਮੈਂ ਸ਼ਾਂਤ ਰਵਾਂ, ਕੰਫਰਟੇਬਲ ਰਵਾਂ, ਕਦੇ ਮੈਨੂੰ ਕੋਈ ਦੁੱਖ ਨਾ ਆਵੇ, ਬਈ ਉਹ ਚੀਜ਼ ਤੁਹਾਡੀ ਜਿਹੜੀ ਆ ਉਹ ਗਲਤ ਜਗ੍ਹਾ ਦੇ ਉੱਤੇ ਲਿੰਕ ਹੋ ਗਈ। ਪਹਿਲਾਂ ਉਹ ਸਰਵਾਈਵਲ ਸੀਗਾ ਅਤੇ ਹੁਣ ਉਹ ਕੰਫਰਟ ਦੇ ਨਾਲ ਜਿਹੜੀ ਰਿਲੇਟ ਹੋ ਗਈ ਅਤੇ ਇਹੀ ਕੰਫਰਟ ਆ ਜਿਹੜਾ ਆਪਾਂ ਹਮੇਸ਼ਾ ਲੱਭਦੇ ਰਹਿੰਦੇ ਹਾਂ। ਕਹਿੰਦੇ ਹੁਣ ਪਰ ਇਹਦਾ ਹੱਲ ਹੈਗਾ, ਆਪਾਂ ਇਹਨੂੰ ਸਵਿੱਚ ਕਰ ਸਕਦੇ ਹਾਂ। ਜਿਹੜਾ ਇਹ ਕੰਫਰਟ ਦੇ ਨਾਲ ਤੁਹਾਡਾ ਪਲੱਗ ਇਨ ਹੋ ਗਿਆ, ਤੁਸੀਂ ਇਹਨੂੰ ਅਨਕੰਫਰਟੇਬਲ ਦੇ ਨਾਲ ਵੀ ਜੋੜ ਸਕਦੇ ਹੋ, ਕਿਉਂਕਿ ਤੁਸੀਂ ਇਮੈਜਿਨ ਕਰੋ ਤੁਸੀਂ ਕੀ ਬਣਨਾ ਚਾਹੁੰਦੇ ਹੋ, ਜੋ ਵੀ ਤੁਸੀਂ ਆਪਦੇ ਦਿਮਾਗ ਦੇ ਵਿੱਚ ਸੋਚਦੇ ਹਾਂ। ਕਿਉਂਕਿ ਹਰੇਕ ਬੰਦਾ ਮੇਰੇ ਹਿਸਾਬ ਦੇ ਨਾਲ, ਜੇ ਤੁਸੀਂ ਆਹ ਸੁਣ ਰਹੇ ਹੋ ਪੋਡਕਾਸਟ ਦੇ, ਤੁਸੀਂ ਇਹਦਾ ਮਤਲਬ ਆਪਦੇ ਆਪ ਨੂੰ ਚੰਗਾ ਬਣਾਉਣ ਦੇ ਲਈ ਆਪਦੇ ਉੱਤੇ ਕੰਮ ਕਰ ਰਹੇ ਹੋ ਅਤੇ ਤੁਸੀਂ ਸੋਚੋ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ। ਕੁਛ ਵੀ ਹੋ ਸਕਦਾ, ਵੀ ਡਜ਼ਨਟ ਮੈਟਰ ਕੁਛ, ਤੁਸੀਂ ਮੈਂ ਕਹਾਂ ਵੀ ਆਊਟ ਆਫ ਦੀ ਵਰਲਡ ਗੱਲ ਕਰਾਂ, ਤੁਸੀਂ ਕੁਛ ਵੀ ਸੋਚ ਸਕਦੇ ਜੋ ਤੁਸੀਂ ਬਣਨਾ। ਹੁਣ ਸੋਚੋ ਵੀ ਜੇ ਤੁਸੀਂ ਉਹ ਨਾ ਬਣ ਪਾਏ, ਜਿਹੜੀ ਜ਼ਿੰਦਗੀ ਤੁਸੀਂ ਜਿਉਵੋਗੇ ਕੀ ਤੁਸੀਂ ਉਹਦੇ ਨਾਲ ਖੁਸ਼ ਹੋ? ਤੁਸੀਂ ਇਹ ਸਵਾਲ ਆਪਦੇ ਆਪ ਨੂੰ ਕਰੋ। ਜੇ ਤੁਸੀਂ ਨਹੀਂ ਖੁਸ਼ ਗੇ ਤਾਂ ਫਿਰ ਤੁਸੀਂ ਉਹ ਸੋਚ ਕੇ ਦੇਖੋ ਵੀ ਤੁਸੀਂ ਤੁਹਾਡੀ ਜ਼ਿੰਦਗੀ ਉਵੇਂ ਦੀ ਕਿਵੇਂ ਦੀ ਹੋਊਗੀ ਉਸ ਵੇਲੇ। ਅਤੇ ਜਦੋਂ ਤੁਸੀਂ ਇਹ ਡਿਸਕੰਫਰਟ ਫੇਸ ਕਰੋਗੇ ਨਾ, ਫਿਰ ਤੁਹਾਡਾ ਜਿਹੜਾ ਰਸਤਾ ਉਹ ਹੋਰ ਕਲੀਅਰ ਹੋ ਜਾਊਗਾ। ਤੁਹਾਨੂੰ ਪਤਾ ਲੱਗ ਜਾਊਗਾ ਵੀ ਨਹੀਂ ਯਾਰ, ਮੈਨੂੰ ਅੱਜ ਤੋਂ ਹੀ ਕੰਮ ਕਰਨ ਦੀ ਲੋੜ ਆ, ਅਦਰਵਾਈਜ਼ ਉਹ ਜਿਹੜੀ ਜ਼ਿੰਦਗੀ ਦੀ ਤਸਵੀਰ ਤੁਸੀਂ ਦੇਖੀ ਆ ਉਹ ਤੁਸੀਂ ਜਿਉਣੀ ਨਹੀਂ ਚਾਹੁੰਦੇ, ਹੈ ਨਾ। ਅਤੇ ਫਿਰ ਤੁਹਾਡਾ ਦਿਮਾਗ ਰਸਤੇ ਲੱਭੂਗਾ ਵੀ ਨਹੀਂ ਮੈਂ ਕੁਛ ਕਰਾਂ, ਕਿਉਂਕਿ ਮੈਂ ਉਹ ਜ਼ਿੰਦਗੀ ਜਿਉਣੀ ਨਹੀਂ ਹੈਗੀ, ਕਿਉਂਕਿ ਤੁਸੀਂ ਸੋਚਿਆ ਕੁਛ ਹੋਰ ਆ। ਪਰ ਜੇ ਤੁਸੀਂ ਇਸ ਸਪੀਡ ਦੇ ਉੱਤੇ ਚੱਲੇ ਤਾਂ ਉਹ ਤੁਸੀਂ ਅਚੀਵ ਨਹੀਂ ਕਰ ਸਕਦੇ। ਕਹਿੰਦੇ ਹੁਣ ਜੇ ਤੁਸੀਂ ਨਾਪਣਾ ਹੋਵੇ ਇਸ ਸਾਲ ਦੇ ਵਿੱਚ ਕਿੰਨੇ ਮਹੀਨੇ ਲੰਘੇ, ਤੁਸੀਂ ਕੀ ਖਾਸ ਕੀਤਾ, ਵੀ ਜਿਹੜਾ ਤੁਸੀਂ ਕਹੋ ਵੀ ਆਹ ਹਾਈਲਾਈਟ ਸੀਗਾ ਮੇਰੀ ਹੁਣ ਤੱਕ ਦੀ ਆ 8 ਮਹੀਨਿਆਂ ਦੀ ਜਰਨੀ ਦਾ, ਵੀ ਆਹ ਦਿਨ ਮੈਂ ਆਹ ਚੀਜ਼ ਕਰਤੀ। ਜੇ ਜਾਂ ਤੁਹਾਨੂੰ ਕਿਹਾ ਜਾਵੇ ਵੀ ਮੂਹਰਲੀ ਜ਼ਿੰਦਗੀ ਅਗਲੇ ਜਿੰਨੇ ਵੀ ਤੁਹਾਡੇ ਸਾਲ ਰਹਿੰਦੇ ਆ, ਤੁਸੀਂ ਜਿਉਂਗੇ ਇੱਕ ਦਿਨ ਦੇ ਉੱਤੇ ਆਧਾਰਿਤ, ਵੀ ਕੋਈ ਵੀ ਇੱਕ ਦਿਨ ਨੂੰ ਚੁਣ ਲਓ ਅਤੇ ਉਹੀ ਦਿਨ ਤੁਹਾਡਾ ਰਿਪੀਟ ਚੱਲੂਗਾ ਅਗਲੇ ਕਿੰਨੇ ਸਾਲ। ਹੈ ਕੋਈ ਇਹੋ ਜਿਹਾ ਦਿਨ ਵੀ ਜਦੋਂ ਤੁਸੀਂ ਜਿਹੜਾ ਤੁਸੀਂ ਚੁਣ ਸਕੋ ਵੀ ਆਹ ਦਿਨ ਯਾਰ ਮੇਰਾ ਇਹੋ ਜਿਹਾ, ਮੈਂ ਇਹਨੂੰ ਰੋਜ਼ ਜਿਉਂ ਸਕਦਾ, ਕੁਛ ਇੱਦਾਂ ਦਾ ਤੁਸੀਂ ਕੀਤਾ ਪ੍ਰੋਡਕਟਿਵ, ਕਿੰਨੇ ਘੰਟੇ ਕਹਿੰਦੇ ਤੁਸੀਂ ਐਂ ਖਰਾਬ ਕਰਤੇ, ਉਹ ਘੰਟਿਆਂ ਤੁਸੀਂ ਕੋਈ ਮਿਊਜ਼ਿਕ ਕਰ ਸਕਦੇ ਸੀ, ਤੁਸੀਂ ਕੋਈ ਪੋਇਟਰੀ ਲਿਖ ਸਕਦੇ ਸੀ, ਜਾਂ ਤੁਸੀਂ ਕੋਈ ਪੇਂਟਿੰਗ ਬਣਾ ਸਕਦੇ ਸੀ, ਜਾਂ ਤੁਸੀਂ ਨੇਚਰ ਨੂੰ ਐਡਮਾਇਰ ਕਰ ਸਕਦੇ ਸੀ। ਕੀ ਤੁਸੀਂ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਆਪਦੇ ਮਨ ਨੂੰ ਸ਼ਾਂਤੀ ਦਿੱਤੀ ਹੈ? ਨਹੀਂ। ਕਹਿੰਦੇ ਕਿੰਨੇ ਹੀ ਮੌਕੇ ਤੁਸੀਂ ਕਹਿਣਾ ਵੀ ਮੇਰੇ ਇਸ ਲਈ ਖੁੰਝ ਗਏ ਕਿ ਮੈਂ ਤਿਆਰ ਨਹੀਂ ਸੀਗਾ, ਮੈਂ ਰੈਡੀ ਨਹੀਂ ਸੀਗਾ। ਕਹਿੰਦੇ ਤੁਸੀਂ ਰੈਡੀ ਸਿਚੁਏਸ਼ਨਾਂ ਦੇ ਲਈ ਕਦੇ ਵੀ ਨਹੀਂ ਹੁੰਦੇ, ਤੁਸੀਂ ਹਮੇਸ਼ਾ ਬਸ ਤੁਹਾਨੂੰ ਆਪਦਾ 100% ਦੇਣਾ ਪੈਂਦਾ। ਰੈਡੀ ਕਦੇ ਵੀ ਨਹੀਂ ਹੁੰਦਾ ਬੰਦਾ, ਜੇ ਆਪਾਂ ਕਹੀਏ ਉਹ ਫਲਾਨਾ ਬੰਦਾ 100% ਰੈਡੀ ਆ, ਇਹ ਨਹੀਂ ਹੁੰਦਾ। ਕਹਿੰਦੇ ਕਿਉਂਕਿ ਜਿਹੜਾ ਆਪਣਾ ਸੋਚਣ ਦਾ ਪ੍ਰੋਸੈਸ ਆ ਉਹ ਸ਼ੁਰੂ ਹੁੰਦਾ ਹਾਓ, ਅਤੇ ਹਾਓ ਆ ਜਿਹੜਾ ਇਹ ਇਹੋ ਜਿਹੀ ਚੀਜ਼ ਆ ਜਿਹੜਾ ਨੋਇੰਗ ਐਂਡ ਡੂਇੰਗ ਇਹਦੇ ਗੈਪ ਨੂੰ ਹੋਰ ਵਧਾ ਦਿੰਦਾ। ਕਿਉਂਕਿ ਤੁਸੀਂ ਕਈ ਇਹੋ ਜਿਹੇ ਵਰਸਟ ਕੇਸ ਸਨੈਰੀਓ ਆ ਜਿਹੜੇ ਇਮੈਜਿਨ ਕਰਦੇ ਹੋ, ਜਿਹੜੇ ਅਸਲ ਦੇ ਵਿੱਚ ਹੋਣੇ ਵੀ ਨਹੀਂ ਹੈਗੇ, ਅਤੇ ਫਿਰ ਉਹਦਾ ਹਾਓ ਆ ਜਾਂਦਾ, ਅਤੇ ਇਸ ਦੇ ਨਾਲ ਤੁਹਾਡਾ ਜਿਹੜਾ ਨੋਇੰਗ ਡੂਇੰਗ ਗੈਪ ਹੈ ਉਹ ਇੰਨਾ ਕੁ ਵੱਡਾ ਹੋ ਜਾਂਦਾ ਕਿ ਤੁਹਾਨੂੰ ਇੱਕ ਸਟੈਪ ਚੱਕਣਾ ਵੀ ਐਂ ਲੱਗਦਾ ਵੀ ਪੂਰੀ ਦੁਨੀਆ ਦਾ ਭਾਰ ਮੇਰੀ ਮੋਢਿਆਂ 'ਤੇ ਆ, ਵੀ ਹੁਣ ਮੈਂ ਸਟੈਪ ਲਿਆ ਨਹੀਂ ਅਤੇ ਮੈਂ ਅਗਲੀ ਪਾਲਾ ਜਿਹੜਾ ਉਹ ਇੱਥੇ ਢੇਰੀ ਹੋ ਜਾਊਂਗਾ। ਕਹਿੰਦੇ ਤੁਹਾਡੇ ਮਨ ਦੇ ਵਿੱਚ ਕੁਛ ਵੀ ਆ, ਬਸ ਤੁਸੀਂ ਉਹਨੂੰ ਸ਼ੁਰੂ ਕਰੋ, ਉਹਦੇ ਬਾਰੇ ਐਂ ਨਾ ਸੋਚੋ। ਹਾਂ, ਹਰੇਕ ਚੀਜ਼ ਦਾ ਚੰਗਾ ਮਾੜਾ ਆਪਾਂ ਨੂੰ ਜ਼ਰੂਰ ਸੋਚਣਾ ਚਾਹੀਦਾ, ਪਰ ਜੇ ਆਪਾਂ ਹੁਣ ਉਸ ਚੀਜ਼ ਦੇ ਬਾਰੇ ਕਿਵੇਂ ਸ਼ੁਰੂ ਕਰੀਏ, ਪਰ ਕਰਨਾ ਤੁਸੀਂ ਚਾਹੁੰਦੇ ਹੋ, ਇਹਦਾ ਮਤਲਬ ਤੁਸੀਂ ਪੁਆਇੰਟ ਤਾਂ ਪਹਿਲਾਂ ਹੀ ਦੇਖ ਲਈ ਵੀ ਉਹ ਤੁਹਾਡੇ ਲਈ ਚੰਗਾ ਆ, ਹੈ ਨਾ। ਪਰ ਉਹਨੂੰ ਸ਼ੁਰੂ ਕਰਨ ਬਾਰੇ ਜੋ ਸੋਚੀ ਜਾਂਦੇ ਹੋ, ਬਸ ਇੱਕ ਕਦਮ ਵੀ ਪੱਟ ਲਓ, ਕਹਿੰਦੇ ਜੋ ਤੁਸੀਂ ਉਹ ਕਦਮ ਪੱਟੋਗੇ ਨਾ ਤੁਹਾਨੂੰ ਚੰਗਾ ਲੱਗੂਗਾ, ਅਤੇ ਤੁਸੀਂ ਉਸ ਜ਼ਿੰਦਗੀ ਵੱਲ ਵਧੋਗੇ ਜਿਹੜੀ ਤੁਸੀਂ ਜਿਉਣੀ ਚਾਹੁੰਦੇ ਹੋ। ਕਿਉਂਕਿ ਸ਼ੁਰੂ ਕਰਨਾ ਮੰਨਦੇ ਹਾਂ, ਇਹਦੇ 'ਚ ਕੋਈ ਡਾਊਟ ਨਹੀਂ ਹੈਗਾ ਵੀ ਸ਼ੁਰੂ ਕਰਨਾ ਔਖਾ ਵਾ, ਅਤੇ ਸਾਰਿਆਂ ਨੂੰ ਪਤਾ। ਪਰ ਉਸ ਤੋਂ ਵੀ ਔਖੀ ਜੇ ਕੋਈ ਚੀਜ਼ ਹੈ ਉਹ ਹੈ ਵੀ ਉਹ ਜ਼ਿੰਦਗੀ ਜਿਉਣੀ ਜਿਹੜੀ ਤੁਸੀਂ ਜਿਉਣੀ ਨਹੀਂ ਚਾਹੁੰਦੇ, ਉਦੋਂ ਵੀ ਔਖੀ ਹੈ। ਤਾਂ ਕਰਕੇ ਬਸ ਇੱਕ ਕਦਮ ਹੀ ਪੱਟ ਲਓ, ਕੁਛ ਵੀ ਤੁਸੀਂ ਕਰਨਾ ਚਾਹੁੰਦੇ ਹੋ ਅਤੇ ਉਹ ਤੁਹਾਡੀ ਬਿਹਤਰੀ ਲਈ ਹੋਊਗਾ। ਇਦੋਂ ਅੱਗੇ ਔਥਰ ਦੱਸਦਾ, ਕਹਿੰਦੇ ਵੀ ਚਿੰਤਾ ਤੁਸੀਂ ਉਦੋਂ ਕਰਦੇ ਹੋ ਜਦੋਂ ਤੁਸੀਂ ਵਿਹਲੇ ਹੁੰਦੇ ਹੋ, ਅਦਰਵਾਈਜ਼ ਬੰਦਾ ਚਿੰਤਾ ਨਹੀਂ ਕਰਦਾ। ਕਹਿੰਦਾ ਕਿਉਂਕਿ ਜਦੋਂ ਤੁਸੀਂ ਪਰਹੇਜ਼ ਕਰਦੇ ਹੋ ਉਹਦੇ ਨਾਲ ਡਰ ਹੋਰ ਵੀ ਵੱਡਾ ਹੋ ਜਾਂਦਾ, ਵੀ ਕਿਸੇ ਚੀਜ਼ ਨੂੰ ਤੁਸੀਂ ਦੇਖ ਲਓ ਤੁਸੀਂ ਉਹਨੂੰ ਛੱਡਣ ਲੱਗ ਜਾਓ। ਜੇ ਮੰਨ ਲਓ ਤੁਹਾਨੂੰ ਕੁੱਤਿਆਂ ਤੋਂ ਡਰ ਲੱਗਦਾ, ਤੁਸੀਂ ਇੱਕ ਵਾਰੀ ਕਹਿ ਦਿਓ ਵੀ ਮੈਂ ਇੱਥੋਂ ਦੀ ਲੰਘਣਾ ਨਹੀਂ ਗਾ, ਤੁਸੀਂ ਪਰਹੇਜ਼ ਕਰਨ ਲੱਗ ਗਏ, ਜਿਹੜਾ ਤੁਹਾਡਾ ਕੁੱਤਿਆਂ ਨੂੰ ਲੈ ਕੇ ਡਰ ਆ ਉਹ ਹੋਰ ਵੱਡਾ ਹੋਈ ਜਾਊਗਾ, ਕਿਉਂਕਿ ਤੁਸੀਂ ਉਹ ਸਿਚੁਏਸ਼ਨ ਨੂੰ ਕਨਫਰੰਟ ਨਹੀਂ ਕੀਤਾ। ਇੱਦਾਂ ਹੀ ਹੋਰ ਵੀ ਸਿਚੁਏਸ਼ਨਸ ਨੇ, ਤੁਹਾਨੂੰ ਹਨੇਰੇ ਤੋਂ ਡਰ ਲੱਗਦਾ ਜਾਂ ਕੁਛ ਵੀ ਲਾ ਲਓ, ਪਾਣੀ ਤੋਂ ਡਰ ਲੱਗਦਾ, ਪਾਣੀ ਦੇ ਵਿੱਚ ਜਾਣ ਤੋਂ, ਤੁਸੀਂ ਉਹਨੂੰ ਅਵੋਇਡ ਕਰੋਗੇ ਉਹ ਡਰ ਹੋਰ ਵੱਡਾ ਹੋ ਜੂ, ਕਿਉਂਕਿ ਡਰ ਦਾ ਫੀਅਰ ਦਾ ਇੱਕੋ ਹੀ ਹੱਲ
ਮਸਾਲਾ ਕਨਫਰੰਟ ਕਰ ਲਓ ਅਤੇ ਉਹ ਡਰ ਤੁਹਾਡਾ ਉੱਦਣ ਹੀ ਨਿਕਲ ਜਾਣਾ। ਕਿਉਂਕਿ ਚੀਜ਼ਾਂ ਇੰਨੀਆਂ ਔਖੀਆਂ ਨਹੀਂ ਹੁੰਦੀਆਂ ਜਿੰਨੀਆਂ ਆਪਾਂ ਸੋਚ ਸੋਚ ਕੇ ਬਣਾ ਲੈਂਦੇ ਹਾਂ। ਇੰਨਾ ਉਹ ਕਰੇਜ ਮੰਗਦੀਆਂ ਨਹੀਂ, ਬਸ ਜਸਟ ਡੂ ਇਟ। ਜੋ ਤੁਸੀਂ ਕਰੋਗੇ ਤੁਸੀਂ ਦੇਖੋਗੇ ਯਾਰ ਇਹ ਤਾਂ ਇੰਟਰਸਟਿੰਗ ਹੀ ਬੜਾ, ਵੀ ਤੁਹਾਨੂੰ ਹੌਲੀ ਹੌਲੀ ਉਸ ਚੀਜ਼ ਦਾ ਆਨੰਦ ਆਉਣ ਲੱਗ ਜਾਂਦਾ। ਅਤੇ ਜਦੋਂ ਤੁਸੀਂ ਐਂ ਸੋਚਦੇ ਹੋ ਯਾਰ ਇੰਨਾ ਇੰਟਰਸਟਿੰਗ, ਇਹ ਕਾਸ਼ ਮੈਂ ਪਹਿਲਾਂ ਹੀ ਕਰ ਲੈਂਦਾ, ਮੈਂ ਤਾਂ ਐਵੇਂ ਡਰੀ ਗਿਆ। ਅਤੇ ਜਿਹੜੇ ਤੁਹਾਡੇ ਅਸਲੀ ਇਮੋਸ਼ਨਸ ਆ ਉਹ ਬਾਹਰ ਨਿਕਲਦੇ ਆ ਜਦੋਂ ਤੁਸੀਂ ਆਪਦੇ ਡਰ ਨੂੰ ਹਰਾ ਦਿੰਦੇ ਹੋ। ਅਤੇ ਉਹ ਤੁਹਾਡੀ ਪਰਸਨੈਲਿਟੀ ਲਈ ਬਹੁਤ ਚੰਗਾ, ਕਿਉਂਕਿ ਤੁਹਾਨੂੰ ਅਗਲੀ ਵਾਰੀ ਜੇ ਕੋਈ ਵੀ ਹੋਰ ਡਰ ਹੋਊਗਾ ਉਹਨੂੰ ਹਰਾਉਣਾ ਹੋਰ ਵੀ ਸੌਖਾ, ਕਿਉਂਕਿ ਤੁਹਾਡੇ ਦਿਮਾਗ ਨੂੰ ਆਉਂਦਾ ਹੈ ਡਰ ਨੂੰ ਹਰਾਉਣਾ ਆਉਂਦਾ। ਕਹਿੰਦੇ ਜਦੋਂ ਤੁਸੀਂ ਵੱਡੇ ਗੋਲ ਵੱਲ ਛੋਟੇ ਛੋਟੇ ਕਦਮ ਵਧਾਉਂਦੇ ਹੋ ਤਾਂ ਤੁਹਾਨੂੰ ਸੱਚ ਪ੍ਰਤੀਤ ਹੋਣ ਲੱਗ ਜਾਂਦਾ ਵੀ ਯਾਰ ਚੀਜ਼ਾਂ ਹੋ ਰਹੀਆਂ ਨੇ, ਮੈਂ ਉੱਧਰ ਨੂੰ ਵੱਧ ਰਿਹਾ, ਮੈਂ ਉਸ ਰਸਤੇ 'ਤੇ ਹਾਂ, ਕਿਉਂਕਿ ਉਹ ਰਸਤਾ ਤਾਂ ਉੱਥੇ ਹੀ ਪਹੁੰਚਦਾ ਨਾ। ਹੁਣ ਕੁਛ ਵੀ ਲੈ ਲਓ, ਇੱਥੋਂ ਜਿਵੇਂ ਤੁਸੀਂ ਕਿਸੇ ਬੱਸ 'ਚ ਬਹਿ ਗਏ, ਉਹ ਬੱਸ ਦਾ ਇੱਕ ਸਪੈਸੀਫਿਕ ਰੂਟ ਆ। ਹੁਣ ਜੇ ਤੁਸੀਂ ਕੁਛ ਬਣਨਾ ਚਾਹੁੰਦੇ ਹੋ, ਜੇ ਤੁਸੀਂ ਉਹਦੇ ਪਹਿਲੇ ਸਟੋਪ ਦੇ ਉੱਤੇ ਬੈਠ ਗਏ, ਮੰਨਿਆ ਹਜੇ ਰਸਤਾ ਲੰਬਾ ਪਰ ਰਸਤਾ ਪਹੁੰਚਣਾ ਤਾਂ ਉੱਥੇ ਹੀ ਹੈ ਨਾ। ਤਾਂ ਕਰਕੇ ਕਹਿੰਦੇ ਵੀ ਜਸਟ ਤੁਸੀਂ ਸਟਾਰਟ ਕਰੋ, ਚਾਹੇ ਇੱਕ ਛੋਟੀ ਜਿਹੀ ਚੀਜ਼ ਤੋਂ ਵੀ ਸਟਾਰਟ ਕਰ ਲਓ। ਉਹਦੇ ਨਾਲ ਤੁਹਾਡੇ ਮਨ ਨੂੰ ਜਿਹੜੀ ਫੀਡਬੈਕ ਜਾਣੀ ਆ ਉਹ ਇਹ ਜਾਣੀ ਆ ਵੀ ਆਪਾਂ ਉਸ ਰਸਤੇ 'ਤੇ ਹਾਂ, ਆਪਾਂ ਤੁਰ ਰਹੇ ਹਾਂ, ਹੋਰ ਕਾਫਲਾ ਆਪ ਹੀ ਵੱਡਾ ਹੋ ਜਾਣਾ, ਤੁਹਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਆਪ ਹੀ ਜੁੜ ਜਾਣੀਆਂ ਆ ਕੇ ਤੁਹਾਡੀ ਜਰਨੀ ਦੇ ਵਿੱਚ। ਕਿਉਂਕਿ ਤੁਹਾਡਾ ਮਨ ਜਾਣਦਾ ਕਿ ਤੁਸੀਂ ਉਸ ਜਰਨੀ 'ਤੇ ਹੋ ਜਿਹੜਾ ਅਲਟੀਮੇਟ ਗੋਲ ਤੁਸੀਂ ਮਿਥਿਆ ਸੀ, ਤੁਸੀਂ ਜੋ ਬਣਨਾ ਚਾਹੁੰਦੇ ਹੋ ਕੁਛ ਵੀ ਹੋ ਸਕਦਾ। ਅਤੇ ਬਹੁਤ ਜ਼ਰੂਰੀ ਆ ਬਈ ਤੁਸੀਂ ਨਿੱਕੇ ਨਿੱਕੇ ਕਦਮ ਆਪਦੇ ਪੱਟੋ, ਚਾਹੇ ਇੱਕ ਕਦਮ ਹੀ ਪੱਟੋ, ਪਰ ਉਹਦੇ ਨਾਲ ਜਿਹੜੀ ਤੁਹਾਨੂੰ ਤਸੱਲੀ ਮਿਲੂਗੀ ਮਨ ਨੂੰ ਉਹ ਜ਼ਰੂਰੀ ਆ ਉਸ ਚੀਜ਼ ਤੱਕ ਪਹੁੰਚਣ ਦੇ ਲਈ। ਕਹਿੰਦੇ ਜੇ ਤੁਸੀਂ ਛੋਟੀ ਜਿਹੀ ਚੀਜ਼ ਕਰੋਗੇ ਉਹਨੂੰ ਕਰੋਗੇ ਨਾ ਅਤੇ ਫਿਰ ਉਹਨੂੰ ਗਤੀ ਬਣਨ ਦਿਓ, ਤੁਸੀਂ ਦੇਖਿਓ ਕਿੰਨੀਆਂ ਹੋਰ ਚੀਜ਼ਾਂ ਆਪੇ ਹੀ ਅਲਾਈਨ ਹੋ ਜਾਣੀਆਂ ਤੁਹਾਡੇ ਰਸਤੇ ਦੇ ਵਿੱਚ। ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਤੁਹਾਨੂੰ ਬੜੇ ਬੰਦੇ ਤੁਹਾਡੇ ਨਾਲ ਦੇ ਮਿਲ ਜਾਣਗੇ ਜਾਂ ਹੋਰ ਚੀਜ਼ਾਂ ਜੋ ਤੁਹਾਨੂੰ ਚਾਹੀਦੀਆਂ ਵੀ ਜਾਣੀ। ਤੁਸੀਂ ਦੇਖਿਓ ਵੀ ਜਿਵੇਂ ਤੁਸੀਂ ਇੱਕ ਹਵਾ ਦਾ ਬੁੱਲਾ ਛੱਡਿਆ ਇੱਕ ਚੀਜ਼ ਕਰਕੇ, ਤੁਸੀਂ ਹਨੇਰੀ ਵੇਖੋਗੇ ਵੀ ਪੂਰੀ ਹਨੇਰੀ ਆ ਜਾਣੀ ਆ ਉਸ ਇਨਵਾਇਰਮੈਂਟ ਦੀ। ਕਹਿੰਦੇ ਇਸ ਤਰ੍ਹਾਂ ਕਰੋ ਅਤੇ ਫਿਰ ਧੰਨਵਾਦ ਕਰੋ ਵੀ ਜਿਹੜੀ ਅੰਦਰ ਤੁਹਾਡੇ ਤਾਕਤ ਹੈ, ਵੀ ਜਿਹੜੀ ਇਹ ਜਾਣਦੀ ਹੈ ਕਿ ਤੁਸੀਂ ਉਸ ਚੀਜ਼ ਦੇ ਲਈ ਬਣੇ ਹੋ ਜਿਹੜੀ ਤੁਸੀਂ ਮਨ ਦੇ ਵਿੱਚ ਮਿੱਥੀ ਹੈ, ਵੀ ਜਿਹੜੀ ਤੁਹਾਨੂੰ ਛੋਟੀਆਂ ਚੀਜ਼ਾਂ ਦੇ ਉੱਤੇ ਸੈਟਿਸਫਾਈ ਹੋਣ ਨਹੀਂ ਦਿੰਦੀ, ਜਿਹੜੀ ਕਹਿੰਦੀ ਹੈ ਵੀ ਤੂੰ ਕਰ, ਤੂੰ ਵੱਡੇ ਲਈ ਬਣਿਆ, ਤੇਰੇ 'ਚ ਇੰਨੀ ਪੋਟੈਂਸ਼ੀਅਲ ਹੈਗੀ ਆ, ਉਸਦਾ ਧੰਨਵਾਦ ਕਰੋ ਅਤੇ ਅੱਗੇ ਵਧੋ। ਇਸ ਦੇ ਨਾਲ ਇਹ ਚੈਪਟਰ ਖਤਮ ਹੁੰਦਾ ਜੀ। ਧੰਨਵਾਦ, ਇਹਨੂੰ ਤੁਸੀਂ ਪੂਰਾ ਸੁਣਿਆ ਅਤੇ ਮੈਂ ਆਸ ਕਰਦਾ ਵੀ ਇਹ ਤੁਹਾਡੀ ਜ਼ਿੰਦਗੀ 'ਚ ਤੁਹਾਨੂੰ ਹੈਲਪ ਕਰ ਰਿਹਾ ਹੋਊਗਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।